सरकार जिंदाबाद, बीजेपी सरकार जिंदाबाद, किसान मजदूरों का एक जिंदाबाद, किसान मजदूरों का एक जिंदाबाद, काले कानून रद्द करो, रद्द करो। खेती कानूनों नू लैके किसानों का संघर्ष लगातार जारी है। पिछले दिनों के भी किसानों वालों राजपुरे के वड्डे स्तर पर जिहड़ा है विरोध प्रदर्शन किया गया सी, ते बीजेपी लीडर का घिराव करके काफ़ी हंगामा जिहड़ा है राजपुरे के भी देखने को मिलिया सीगा। ते साडे नाल मौजूद है इस टाइम, तुसीं देख सकते हो जशन होटल ते जिहड़े हैगे उरे सोम प्रकाश केंद्रीय मंत्री जिहड़े हैगे उरे विवाह समारोह ते पहुंचे सी, ते किसानां वल्लों जिहड़ा है उन्हां दा विरोध जिहड़ा है लगातार जारी है। ते किसानां ने उन्हां दा घिराव करन दा जिहड़ा है गलबात सोच ली है, ते उरे अज किसान जथेबंदियां दे आगू जिहड़े मौजूद है। की कहना चाहोगे प्रधान जी, अज जिहड़ा तुसीं जशन होटल दे बाहर अज दा जिहड़ा प्रोग्राम होया, विद्रोह होया इत्थे, अज सानू सवेरे पता लग्या सी बसंतपुर इन्ना जिहड़ी फोर्स सी बहुत लाई हुई इन्होंने, तां सानू सुनेहा गया भी इत्थे गरेवाल आ रहा अज इत्थे बसंतपुर दा पता लग्या सी। पर जदों उत्थे लोकां दा इकट्ठा होया, उन्हां तों गल उत्थे निकल के आई भी इत्थे नहीं जशन चाह रहा है, तां लोकां विच तुहानू पता ही है गरेवाल दे विरुद्ध किन्ना गुस्सा है, तो लोग इकट्ठे उत्थे पहलां ही होए सी गुस्से, जदों उन्हां पता लग्या जशन दा फटाफट इत्थे जशन दे आ गए। पर इत्थे आ के जिहड़ी गल उह होर निकल गई है भी प्रशासन ने दस्या भी गरेवाल नहीं है इत्थे आउणा, इत्थे सोम प्रकाश कोई केंद्रीय मंत्री था। अच्छा जिहड़े हालात आ उह भी इस तरह दे लगदे भी केंद्रीय मंत्री वास्ते जिहड़ी स्टेट गौरमेंट आ उहनूं इंतजाम करना पैंदा है। सोम प्रकाश आ रहा है, असीं उहदा विरोध करन वास्ते खड़े सी, तां जदों CID ने उहनां नूं फोन करता भी इत्थे तुहाडा विद्रोह हो रहा जिथे तुसीं आउणा, उहनां ने अपना प्रोग्राम बदल के किते होर चले गए, इत्थे आउण तों उहनां ने जवाब दित्ता भी मैं नहीं इत्थे। अज दा इह विरोध है जिहड़ा बीजेपी खिलाफ विरोध है, क्योंकि बीजेपी के खिलाफ जान बुझ के बीजेपी वाले लोग जान बुझ के ਵਿਆਹ ਸਮਾਗਮਾਂ ਵਿੱਚ ਜਾਂ ਹੋਰ ਤਰ੍ਹਾਂ ਦੀਆਂ ਮੀਟਿੰਗਾਂ ਕਰਦੇ ਹਨ ਤਾਂ ਕਿ ਉੱਥੇ ਬੈਲੈਂਸ ਪਿਤਾ ਕੀਤਾ ਜਾ ਸਕੇ, ਕਿਉਂਕਿ ਅਸੀਂ ਸੰਯੁਕਤ ਮੋਰਚੇ ਵੱਲੋਂ ਸਾਨੂੰ ਐਲਾਨ ਹੈ ਕਿ ਕੋਈ ਬੈਲੈਂਸ ਨਹੀਂ ਕਰਨਾ, ਅਸੀਂ ਸ਼ਾਂਤਮਈ ਉਹਨਾਂ ਦਾ ਵਿਰੋਧ ਕਰਾਂਗੇ। ਅੱਜ ਦਾ ਵਿਰੋਧ ਵੀ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਖਿਲਾਫ ਸੀ, ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀ, ਉਹ ਸਾਡੇ ਵਿਰੋਧ ਦੇ ਅੱਗੇ ਝੁਕਦੇ ਹੋਏ ਰਸਤਾ ਬਦਲ ਕੇ ਇੱਥੋਂ ਚਲੇ ਗਏ ਹਨ, ਅਤੇ ਅਸੀਂ ਵੀ ਆਪਣਾ ਵਿਰੋਧ ਸਮਾਪਤ ਕਰਨ ਦੇ ਵੱਲ ਵੱਧ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਸਤਰ ਤੇ ਜਿਹੜਾ ਹੈ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਤੇ ਸਾਡੇ ਨਾਲ ਹੋਰ ਕਿਸਾਨ ਜਥੇਬੰਦੀ ਦੇ ਆਗੂ ਵੀ ਮੌਜੂਦ ਹੈ, ਕੀ ਕਹਿਣਾ ਚਾਹੋਗੇ? ਆਹੀ ਹੈ ਜੀ, ਜਿਹੜਾ ਹੁਣ ਇਹ BJP ਕਿਸੇ ਨਾਲ ਅਲੱਗ ਅਲੱਗ ਤਰੀਕੇ ਨਾਲ ਆ ਕੇ ਆਪਣੀ ਕੋਈ ਮੀਟਿੰਗ ਕਰਨਾ, ਕੋਈ ਚਾਹੇ ਵਿਆਹ ਦੇ ਬਹਾਨੇ ਆਉਣਾ ਚਾਹੁੰਦਾ, ਚਾਹੇ ਉਹ ਪਿਛਲੇ ਐਤਵਾਰ ਤੋਂ ਜੋ ਵੀ ਰਾਜਪੁਰੇ ਚੱਲਿਆ ਤੁਹਾਨੂੰ ਸਾਰਾ ਪਤਾ, ਅਸੀਂ ਉਦੋਂ ਡਟ ਕੇ ਵਿਰੋਧ ਕਰਨਾ, ਸੰਯੁਕਤ ਮੋਰਚੇ ਵੱਲੋਂ ਸਾਨੂੰ ਹੁਕਮ ਵੀ ਸ਼ਾਂਤਮਈ ਵਿਰੋਧ ਕਰਨਾ, ਉਹ ਜਿੰਨੇ ਮਰਜ਼ੀ ਸਾਡੇ 'ਤੇ ਪਰਚੇ ਕਰੀ ਜਾਣ, ਪਹਿਲਾਂ ਵੀ ਕਰਿਆ ਸੀ ਕਹਿੰਦੇ ਹੋਰ ਕਰ ਲਓ ਪਰਚੇ, ਕੋਈ ਪ੍ਰੋਬਲਮ ਨਹੀਂ। ਕੱਲ੍ਹ ਚੰਡੀਗੜ੍ਹ ਕਰਿਆ ਉਹਨਾਂ, ਸਾਡੇ ਸ਼ਾਂਤਮਈ ਕਿਸਾਨਾਂ ਦੇ ਉੱਤੇ ਡੰਡੇ ਵਰਾਏ ਨੇ, ਉੱਤੇ ਸਾਰਾ ਕੁਝ ਕਰਿਆ, ਸ਼ਾਮੀ ਫਿਰ ਉਹਨੂੰ ਛੱਡਣੇ ਪਏ ਨੇ, ਸਾਨੂੰ ਕੋਈ ਉਹ ਨਹੀਂ, ਜੋ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਹੋਈ ਸੀ ਉਹ ਕਰਦੇ ਰਹਾਂਗੇ, ਸਾਡੀ ਡਿਊਟੀ ਬਣਦੀ ਹੈ, ਜਦੋਂ 3 ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਤੁਸੀਂ ਦੇਖ ਪਿਛਲੇ ਦਿਨਾਂ ਦੇ ਵਿੱਚ ਵੀ ਰਾਜਪੁਰ ਦੇ ਵਿੱਚ ਵੱਡੇ ਸਤਰ ਤੇ ਵਿਰੋਧ ਹੋਇਆ, ਘਰ ਦਾ ਘਿਰਾਵ ਕਰਿਆ ਗਿਆ ਸੀਗਾ, ਅਤੇ ਜਿਹੜੇ BJP ਦੇ ਆਗੂ ਸੀ ਉਹਨਾਂ ਦਾ ਵੀ ਜਿਹੜਾ ਘਿਰਾਵ ਕੀਤਾ ਗਿਆ ਸੀਗਾ, ਪਰਚੇ ਵੀ ਦਰਜ ਹੋਏ ਸੀਗੇ, ਕੀ ਕਿਵੇਂ ਦੇਖਦੇ ਹੋ ਤੁਸੀਂ ਵਾਰ ਵਾਰ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ? ਇਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ BJP, ਹੋਰ ਇਹਨੂੰ ਕੁਛ ਨਹੀਂ, ਇਹ ਦੋ ਕਮਿਊਨਿਟੀਆਂ ਨੂੰ ਲੜਾਉਣ ਦੀ ਸਾਜ਼ਿਸ਼ ਦੇ ਵਿੱਚ ਹੈ, ਪਰ ਅਸੀਂ ਜਦ ਕਿ ਉਹ ਨਹੀਂ ਹੋਣ ਦੇਵਾਂਗੇ, ਅਸੀਂ ਸਾਰੇ ਇੱਕ ਹਾਂ, ਸਾਰੇ ਕਿਸਾਨ ਹੈ, ਰੋਟੀ ਸਾਰੇ ਖਾਂਦੇ ਨੇ ਸਾਰੇ, ਜੋ ਇਹ ਹੁਣ ਅੱਜ ਡੀਜ਼ਲ ਮਹਿੰਗਾ ਹੋਇਆ, ਪੈਟਰੋਲ ਮਹਿੰਗਾ, ਖਾਣ ਦੀਆਂ ਵਸਤੂਆਂ ਮਹਿੰਗੀਆਂ ਨੇ, ਹਰ ਇੱਕ ਬੰਦਾ ਉਹ ਚੀਜ਼ ਵਰਤਦਾ, ਉਹ ਕੋਈ ਕਿਸੇ ਨੂੰ ਸਾਨੂੰ ਮਦਦ, ਸਾਨੂੰ ਸਿਰਫ ਇਹ ਹੈ ਵੀ ਉਹ 3 ਕਾਲੇ ਕਾਨੂੰਨ ਰੱਦ ਕਰਾਈਏ, ਅਤੇ ਇਹ ਜਿਹੜਾ BJP ਦੀ ਗੁੰਡਾਗਰਦੀ ਹੈ ਸੈਂਟਰ ਵੱਲੋਂ ਉਹਦੇ ਅਸੀਂ ਕਾਬੂ ਪਾਈਏ, ਇਕੱਠੇ ਹੋ ਗਏ, ਸਿਰਫ ਇਕੱਠੇ ਹੋ ਗਏ ਤਾਂ ਹੀ ਉਹ ਕਰ ਸਕਦੇ ਹਾਂ, ਇਕੱਲਾ ਕੋਈ ਕੁਛ ਨਹੀਂ ਕਰ ਸਕਦਾ ਇਹਦੇ 'ਚ, ਸਾਰੇ ਲੋਕ ਵੀਰ ਸਾਡੇ ਨਾਲ ਇਕੱਠੇ ਨੇ, ਸਾਰੇ ਜ਼ਿਮੀਂਦਾਰ, ਮਜ਼ਦੂਰ ਜਿੰਨੇ ਵੀ ਨੇ ਸਭ ਇੱਕ ਹੈ ਅਸੀਂ। ਕੀ ਕਹਿਣਾ ਚਾਹੋਗੇ ਤੁਸੀਂ? ਕੀ ਕਹਿਣਾ ਚਾਹੋਗੇ? ਦੇਖੋ ਜਿਹੜਾ ਲੋਕਾਂ ਦਾ ਗੁੱਸਾ ਉਹ BJP ਸਰਕਾਰ ਵਿਰੁੱਧ ਗੁੱਸਾ, ਆਹ ਜਿਹੜਾ ਹਰਜੀਤ ਗਰੇਵਾਲਾ, ਆਹ ਜਿਹੜਾ ਰਾਜਪੁਰਾ, ਇਹਨੇ ਇੱਕ ਇਹੋ ਜਿਹਾ ਮਹਿਲ ਖੜਾ ਕਰ ਰੱਖਿਆ BJP ਦਾ, ਜਿੱਥੇ BJP ਦਾ ਹਰਜੀਤ ਗਰੇਵਾਲ ਦੀ ਬੋਲ ਬਾਣੀ ਆ, ਜਿਹੜੀ ਸ਼ਬਦਾਵਲੀ ਆ, ਉਹਦੇ ਵਿਰੋਧ 'ਚ ਲੋਕਾਂ ਦਾ ਗੁੱਸਾ ਆ। ਕਿਉਂਕਿ ਦੇਖੋ ਜਿਹੜੀ ਪੰਜਾਬ ਦੇ ਲੋਕ ਤਾਂ ਭਾਈਚਾਰਕ ਸਾਂਝ ਆ, ਪਰ ਜਿਹੜੀ BJP ਪਾਰਟੀ ਆ, ਆਹ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਮ ਕਰੇ, ਉਹਦੇ ਵਿੱਚ ਇਹੋ ਜਿਹੇ ਜਿਹੜੇ ਗਦਾਰ ਲੀਡਰ ਨੇ ਗਰੇਵਾਲ ਵਰਗੇ, ਉਹ ਸਾਡੇ ਲੋਕਾਂ ਦੀ ਭਾਈਚਾਰਕ ਸਾਂਝ ਖਤਮ ਕਰ ਰਹੇ ਆ। ਹੁਣ BJP ਦਾ ਨਾਂ ਸੁਣ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਅੱਗ ਬਲ ਜਾਂਦੀ, ਇੱਕ ਅੰਗ ਜਿਵੇਂ ਅੱਗ ਦਾ ਦਿਲ ਦੇ ਵਿੱਚ ਭੰਬੜਾ ਵੱਜਦਾ, ਉਹ ਚੀਜ਼ ਅੱਜ ਹੋ ਚੁੱਕੀ ਆ। ਸੋ ਤਾਂ ਕਰਕੇ ਜਿਹੜਾ ਵੀ BJP ਦਾ ਲੀਡਰ ਕੋਈ ਵੀ ਜਿੱਥੇ ਵੀ ਆਉਂਦਾ, ਪਟਿਆਲੇ ਜ਼ਿਲ੍ਹੇ ਜਾਂ ਰਾਜਪੁਰ ਜਾਂ ਕਿਧਰੇ ਵੀ, ਉੱਥੇ ਲੋਕ ਆਟੋਮੈਟਿਕ ਜਨਤਕ ਤੌਰ 'ਤੇ ਇਕੱਠੇ ਹੁੰਦੇ ਨੇ ਅਤੇ ਉਹਦਾ ਵਿਰੋਧ ਕਰਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ? ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਕਿ ਜਿਹੜੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪਾਰਟੀਆਂ ਤੋਂ ਸੀਗੇ, ਨਾ ਕਿ ਕਿਸਾਨ ਸੀਗੇ, ਕੀ ਕਹਿਣਾ ਚਾਹੋਗੇ ਇਹੋ ਜਿਹੇ ਇਲਜ਼ਾਮ BJP ਦੇ ਆਗੂ? ਪਹਿਲੀ ਗੱਲ ਤਾਂ ਤੁਹਾਨੂੰ ਇਹ ਗੱਲ ਦੱਸ ਦਈਏ, ਪਹਿਲਾਂ ਪਾਰਟੀ ਬਾਅਦ 'ਚ, ਪਹਿਲਾਂ ਕਿਸਾਨ ਹੈ ਸਾਰੇ, ਪਾਰਟੀ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ, ਪਹਿਲਾਂ ਕਿਸਾਨ ਹੈ, ਕਿਸਾਨ ਹੀ ਰਹਿਣਾ। ਤੁਸੀਂ ਸੋਚ ਰਹੇ ਵੀ ਪਾਰਟੀ ਦੀ ਗੱਲ ਕੋਈ ਨਹੀਂ ਸੀਗੀ ਸੰਬੰਧ 'ਚ, ਪਹਿਲਾਂ ਕਿਸਾਨ ਹੈ, ਕਿਸਾਨ ਹੀ ਰਹਿਣਾ। ਪਰਚੇ ਸਾਡੇ 'ਤੇ ਕਰੀ ਜਾਣ, ਝੂਠੇ ਕਹਿਣ ਵੀ ਪਾਰਟੀ ਨਾਲ ਜੋ ਵੀ ਹੈਗੇ
ਪਹਿਲਾਂ ਕਿਸਾਨ ਐ ਸੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਵੱਡੇ ਸਤਰ ਤੇ ਜਿਹੜਾ ਹੈਗਾ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਉਹਦੇ ਕਰਕੇ ਜਿਹੜੇ ਵੀ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਦੇ ਲੀਡਰਾਂ ਦਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਸ਼ਨ ਹੋਟਲ ਤੇ ਅਸੀਂ ਮੌਜੂਦ ਸੀਗੇ, ਸਰੰਦ ਰੋਡ ਤੇ ਮੌਜੂਦ ਆ ਅਸੀਂ ਇਸ ਟਾਈਮ ਨਿਊਜ਼ 89 ਦੀ ਟੀਮ। ਉਰੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੇ ਵੱਡੇ ਸਤਰ ਤੇ ਜਿਹੜੇ ਹੈ ਉਰੇ ਵਿਰੋਧ ਪ੍ਰਦਰਸ਼ਨ ਜਿਹੜਾ ਬੀਜੇਪੀ ਦਾ ਕਰ ਰਹੇ ਤੇ ਸੋਮ ਪ੍ਰਕਾਸ਼ ਜਿਹੜੇ ਕੇਂਦਰੀ ਮੰਤਰੀ ਆ ਉਹਨਾਂ ਦਾ ਦੱਸਿਆ ਗਿਆ ਸੀਗਾ। ਹੁਣ ਕਿਸਾਨ ਜਥੇਬੰਦੀਆਂ ਦਾ ਕਹਿਣਾ ਇਹ ਹੈ ਕਿ ਜਦ ਤੱਕ ਸਾਡੇ ਖੇਤੀ ਕਾਨੂੰਨ ਜਿਹੜੇ ਹੈ ਰੱਦ ਨਹੀਂ ਕੀਤੇ ਜਾਂਦੇ ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੇਗਾ। ਰਾਜਪੁਰਾ ਤੋਂ ਕੈਮਰਾਮੈਨ ਲਲਿਤ ਕੁਮਾਰ ਦੇ ਨਾਲ ਮੀਡੀਆ ਪਰਸਨ ਸੰਦੀਪ ਚੌਧਰੀ, ਨਿਊਜ਼ 89 ਪੰਜਾਬ।